ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਸਿਕਿਉਰਿਟੀ ਇੰਚਾਰਜ ਦੇ ਵੱਲੋਂ ਪੰਜਾਬ ਦੇ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਧੱਕਾ ਮਾਰਦਿਆਂ ਦੇਖਿਆ ਜਾ ਸਕਦਾ ਪਰ ਅਸੀਂ ਤੁਹਾਨੂੰ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਇਸ ਵੀਡੀਓ ਦਾ ਅਸਲ ਸੱਚ ਦੱਸਾਂਗੇ ਜਿਸਦਾ ਸੱਚ ਜਾਣਨ ਲਈ ਗਲੋਬਲ ਪੰਜਾਬ ਟੀ ਵੀ ਵੱਲੋਂ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਫੋਨ 'ਤੇ ਰਾਬਤਾ ਕਾਇਮ ਕੀਤਾ ਗਿਆ ਇਸ ਵੀਡੀਓ ਬਾਰੇ ਕੈਬਨਿਟ ਮੰਤਰੀ ਦਾ ਕੀ ਕਹਿਣਾ ਜ਼ਰਾ ਤੁਸੀਂ ਵੀ ਸੁਣੋ ਅਤੇ ਆਸ਼ੂ ਜੀ ਕੀ ਹੈ ਪੂਰਾ ਮਾਮਲਾ ਔਰ ਕਿਉਂ ਤੁਹਾਨੂੰ ਜਿਹੜਾ ਉਸਨੇ ਜਿਹੜਾ ਸਿਕਿਉਰਿਟੀ ਇੰਚਾਰਜ ਸੀ ਸੀਐਮ ਉਹਨਾਂ ਦੇ ਕਿਵੇਂ ਕਿਉਂ ਧੱਕਾ ਦਿੱਤਾ ਕੁਛ ਐਸਾ ਗੱਲ ਨਹੀਂ ਹੈ ਜੀ ਉਹ ਮੇਰੇ ਮੈਂ ਬੜੇ ਭਾਈਆਂ ਵਾਂਗੂ ਹਾਂ ਮੈਂ ਬੜੀ ਇੱਜ਼ਤ ਔਰ ਸਤਿਕਾਰ ਕਰਦਾ ਉਹਨਾਂ ਦਾ ਉਹ ਤਾਂ ਮੇਰੇ ਫਾਇਦੇ ਲਈ ਉਹ ਮੈਂ ਥੋੜਾ ਕੈਮਰਾ ਸ਼ਾਹੀ ਹਾਂ ਮੈਂ ਪਿੱਛੇ ਰਹਿ ਰਿਹਾ ਸੀਗਾ ਤਾਂ ਉਹ ਪਕੜ ਕੇ ਕਹਿ ਰਹੇ ਸੀ ਸਾਹਿਬ ਨਾਲ ਖੜ ਕੇ ਫੋਟੋ ਖਿਚਾਓ ਇਸ ਤੋਂ ਇਲਾਵਾ ਕੋਈ ਗੱਲ ਨਹੀਂ ਹੈ ਬੜੇ ਉਹਨਾਂ ਨੇ ਹਮੇਸ਼ਾ ਸਾਨੂੰ ਇੱਜ਼ਤ ਦਿੱਤੀ ਹੈ ਔਰ ਮੈਂ ਵੀ ਬਹੁਤ ਰਿਗਾਰਡ ਕਰਦਾ ਕਿਉਂਕਿ ਉਹਨਾਂ ਨੇ ਸਾਰੀ ਜ਼ਿੰਦਗੀ ਜਿਸ ਤਰੀਕੇ ਸਰਵਿਸ ਕਰੀ ਹੈ ਔਰ ਹੁਣ ਵੀ ਆਪਣਾ ਟਾਈਮ ਦੇ ਰਹੇ ਹੈ ਮੈਂ ਮੇਰੇ ਮਾਨੇ 'ਚ ਉਹਨਾਂ ਲਈ ਇੱਜ਼ਤ ਤੋਂ ਇਲਾਵਾ ਕੁਛ ਨਹੀਂ ਜੀ ਸੋ ਫਿਰ ਜਿਹੜੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਇਸ ਤਰੀਕੇ ਨਾਲ ਥੋੜੀ ਜਿਹੜੀ ਵੀਡੀਓ ਦਿਖਾਈ ਜਾ ਰਹੀ ਹੈ ਅੱਜ ਕੱਲ੍ਹ ਸੋਸ਼ਲ ਮੀਡੀਆ ਨੂੰ ਮਿਸਯੂਜ਼ ਜ਼ਿਆਦਾ ਕੀਤਾ ਜਾਂਦਾ ਹੈ ਯੂਜ਼ ਕਰਨ ਦੀ ਬਜਾਏ ਤਾਂ ਮੈਂ ਵੀ ਸਭ ਨੂੰ ਅਪੀਲ ਕਰੂੰਗਾ ਕੁਛ ਇਹਦੇ 'ਚ ਹੈ ਨਹੀਂ ਜੀ ਇਹ ਮੋਮੈਂਟਲੀ ਉਹਨਾਂ ਨੇ ਮੈਨੂੰ ਸਿਰਫ ਅੱਗੇ ਸੀਐਮ ਸਾਹਿਬ ਦੇ ਨਾਲ ਖੜੇ ਕਰਨ ਲਈ ਮੇਰਾ ਫਾਇਦਾ ਕਰਨ ਲਈ ਉਹੀ ਉਹਨਾਂ ਕਿਹਾ ਸੀਗਾ ਵੀ ਅੱਗੇ ਆਓ ਜੀ ਜੀ ਸੋ ਆਸ਼ੂ ਜੀ ਕਿਉਂਕਿ ਇਹ ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਬੀਤੇ ਦਿਨੀ ਸਿਕਿਉਰਿਟੀ ਵਾਲਿਆਂ ਨੇ ਜਿਹੜਾ ਪੱਤਰਕਾਰਾਂ ਨਾਲ ਵੀ ਧੱਕਾ ਮੁੱਕੀ ਕੀਤੀ ਹੈ ਬੀਤੇ ਦਿਨੀ ਨੇ ਜਦੋਂ ਸੀਐਮ ਸਾਹਿਬ ਸੀਗੇ ਬਾਹਰ ਉਦੋਂ ਕੋਈ ਧੱਕਾ ਮੁੱਕੀ ਨਹੀਂ ਹੋਈ ਸੀਐਮ ਸਾਹਿਬ ਅੰਦਰ ਰਾਧਰ ਜਦੋਂ ਬੱਚਿਆਂ ਨਾਲ ਇੰਟਰੈਕਟ ਕਰ ਰਹੇ ਸੀਗੇ ਉਦੋਂ ਕੁਛ ਬਾਹਰ ਹੋਇਆ ਤਾਂ ਉਦੋਂ ਸਾਨੂੰ ਵੀ ਨਹੀਂ ਪਤਾ ਚੱਲਿਆ ਕੀ ਹੈ ਬਾਅਦ ਵਿੱਚ ਪਤਾ ਚੱਲਿਆ ਤਾਂ ਕਹਿੰਦੇ ਸੌਰਟ ਆਊਟ ਹੋ ਗਿਆ ਇਸ਼ੂ ਸੋ ਉਹਨੂੰ ਲਾਈਟਲੀ ਦੇਖਿਆ ਗਿਆ ਕਿਉਂਕਿ ਅੱਗੇ ਪ੍ਰੋਗਰਾਮ ਬਹੁਤ ਚੱਲ ਰਹੇ ਸੀ ਅਸੀਂ ਲੋਕ ਅੱਗੇ ਹੀ ਜਾਈ ਜਾ ਰਹੇ ਸੀਗੇ ਜੀ ਸੋ ਇਸ ਮੁਤਲਕ ਤੁਹਾਡੀ ਫਿਰ ਸਿਕਿਉਰਿਟੀ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਅੱਛੇ ਰਿਲੇਸ਼ਨ ਹੈਗੇ ਨੇ ਸਿਕਿਉਰਿਟੀ ਵਾਲਿਆਂ ਨਾਲ ਤੇ ਕੋਈ ਇਸ ਤਰ੍ਹਾਂ ਦਾ ਇਸ਼ੂ ਤੁਸੀਂ ਚੁੱਕਿਆ ਉਹਨਾਂ ਅੱਗੇ ਕਿ ਜਿਸ ਤਰੀਕੇ ਨਾਲ ਪੱਤਰਕਾਰਾਂ ਨਾਲ ਬਦਤਮੀਜ਼ੀ ਕੀਤੀ ਗਈ ਪੱਤਰਕਾਰਾਂ ਵਾਲਾ ਇਸ਼ੂ ਤਾਂ ਪੱਤਰਕਾਰ ਉਠਾਣਗੇ ਮੈਨੂੰ ਪਤਾ ਨਹੀਂ ਕਿਉਂਕਿ ਸਾਰੇ ਲੋਕ ਅਸੀਂ ਅੰਦਰ ਕਮਰੇ 'ਚ ਸੀਗੇ ਸਕੂਲ ਦੇ ਕਲਾਸ ਰੂਮ 'ਚ ਸੀ ਬੱਚਿਆਂ ਨਾਲ ਬੈਠੇ ਹੋਏ ਸੀਗੇ ਮਿਨਿਸਟਰ ਸਾਹਿਬ ਸੋਨੀ ਸਾਹਿਬ ਸੀਗੇ ਮੈਂ ਸੀ ਸੀਐਮ ਸਾਹਿਬ ਸੀਗੇ ਸਾਨੂੰ ਤਾਂ 15-20 ਮਿੰਟ ਅੰਦਰ ਬੱਚਿਆਂ ਨਾਲ ਲੱਗ ਗਏ ਕਿਉਂਕਿ ਸੀਐਮ ਸਾਹਿਬ ਨੇ ਬੜਾ ਇੰਟਰਸਟ ਲੈ ਕੇ ਬੱਚਿਆਂ ਨਾਲ ਸਾਰਾ ਟੀਚਰਸ ਤੋਂ ਸਮਝਿਆ ਵੀ ਕਿਸ ਤਰੀਕੇ ਉਹ ਪੜਾਉਂਦੇ ਆ ਤੇ ਉਹ ਜਦੋਂ ਬਾਹਰ ਆਏ ਮੀਨਵਾਈਲ ਕੁਛ ਹੋਇਆ ਉੱਥੇ ਜ਼ਰੂਰ ਜਿਹੜਾ ਸਾਨੂੰ ਬਾਅਦ 'ਚੋਂ ਪਤਾ ਚੱਲਿਆ ਫਿਰ ਉਹ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਸੌਰਟ ਆਊਟ ਹੋ ਗਿਆ ਤੇ ਫਿਰ ਅਸੀਂ ਥੋੜਾ ਜਿਹਾ ਉਹਨੂੰ ਲਾਈਟਲੀ ਜੀ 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 ਆਸ਼ੂ ਜੀ ਇਸ ਤਰ੍ਹਾਂ ਦੀ ਜਿਹੜੀ ਫਿਊਚਰ ਦੇ ਵਿੱਚ ਭਵਿੱਖ 'ਚ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਤੁਹਾਡੇ ਨਾਲ ਹੋਵੇ ਜਿਸ ਤਰੀਕੇ ਦੀ ਵੀਡੀਓ ਦੇ ਵਿੱਚ ਵੀਡੀਓ ਦਿਖਾਈ ਜਾਓ ਤਾਂ ਕੁਛ ਵੀ ਨੀ ਮੀਆਂ ਬੀਵੀ ਕਿਤੇ ਹੱਸਦੇ ਖੇਡਦੇ ਜਾਂਦੇ ਉਹਦਾ ਵੀ ਇਸ਼ੂ ਬਣਾ ਲਓ ਬੱਚਿਆਂ ਨਾਲ ਵੀ ਬਣਾ ਲਓ ਏਦਾਂ ਦੀਆਂ ਵੀਡੀਓਜ਼ ਆਣੀਆਂ ਹੀ ਨਹੀਂ ਚਾਹੀਦੀਆਂ ਔਰ ਮੈਂ ਬਹੁਤ ਸਪੈਸੀਫਿਕਲੀ ਕਹਿ ਰਿਹਾ 1 ਪੈਸਾ ਕਦੀ ਖੁਬੀ ਰਾਮ ਜੀ ਨੇ ਕਦੀ ਕਿਸੇ ਨਾਲ ਬਦਤਮੀਜ਼ੀ ਨਹੀਂ ਕੀਤੀ ਰਾਧਰ ਸਾਨੂੰ ਸਾਰਿਆਂ ਨੂੰ ਸਪੋਰਟ ਕਰਦੇ ਆ ਜੀ ਸਿਕਿਉਰਿਟੀ ਦੇ ਵਿੱਚੋਂ ਦੀ ਬਕਾਇਦਾ ਜਗ੍ਹਾ ਬਣਾ ਕੇ ਸਾਨੂੰ ਉਹਨਾਂ ਦੇ ਨਾਲ ਖਿਲਾਰਦੇ ਹਮੇਸ਼ਾ ਹੀ ਸਪੋਰਟ ਕੀਤਾ ਉਹਨਾਂ ਨੇ ਕਦੀ ਐਸਾ ਕੁਛ ਨਹੀਂ ਹੋਇਆ ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਗਲੋਬਲ ਪੰਜਾਬ ਟੀਵੀ ਨਾਲ ਗੱਲਬਾਤ ਕਰਨ ਲਈ ਆਸ਼ੂ ਜੀ ਥੈਂਕ ਯੂ ਜੀ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਮੁੱਖ ਮੰਤਰੀ ਦੇ ਸਿਕਿਉਰਿਟੀ ਅਮਲੇ ਦਾ ਬਚਾਅ ਕਰ ਰਹੇ ਨੇ ਪਰ ਬੀਤੇ ਦਿਨ ਲੁਧਿਆਣਾ ਵਿੱਚ ਪੱਤਰਕਾਰਾਂ ਦੇ ਨਾਲ ਸਿਕਿਉਰਿਟੀ ਦਸਤੇ ਨੇ ਧੱਕਾ ਮੁੱਕੀ ਕੀਤੀ ਸੀ ਜਿਸ ਦੌਰਾਨ ਪੱਤਰਕਾਰਾਂ ਨੇ ਜ਼ੋਰਦਾਰ ਹੰਗਾਮਾ ਵੀ ਕੀਤਾ ਪਰ ਹੁਣ ਇੱਕ ਵਾਰ ਫਿਰ ਤੋਂ ਤਸਵੀਰਾਂ ਵਿੱਚ ਮੁੱਖ ਮੰਤਰੀ ਦੀ ਸਿਕਿਉਰਿਟੀ ਦਾ ਦਬੰਗ ਰਵੱਈਆ ਸਭ ਦੇ ਸਾਹਮਣੇ ਹੈ ਬਿਊਰੋ ਰਿਪੋਰਟ ਗਲੋਬਲ ਪੰਜਾਬ ਟੀਵੀ